ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਜਨਰਲ ਇਜਲਾਸ ਜਿਹੜਾ ਉਹ ਸੰਪੰਨ ਹੋ ਚੁੱਕਿਆ ਹੈ ਅਤੇ ਤੀਸਰੀ ਵਾਰ ਹੈਟ੍ਰਿਕ ਜਿਹੜਾ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਮਾਰੀ ਹੈ, ਤੀਸਰੀ ਵਾਰ ਪ੍ਰਧਾਨ ਚੁਣੇ ਗਏ ਨੇ। ਪ੍ਰਧਾਨ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਧੰਨਵਾਦ ਜੀ, ਬਹੁਤ ਹੈਟ੍ਰਿਕ ਲਗਾਈ ਹੈ, ਕੀ ਸਮਝਦੇ ਹੋ, ਕਿਹੋ ਜਿਹਾ ਦੇਖਦੇ ਹੋ? ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਪਿਛਲੇ ਜਿਸ ਤਰ੍ਹਾਂ 2 ਸਾਲ ਦਾ ਮੈਨੂੰ ਸਮਾਂ ਗੁਰੂ ਮਹਾਰਾਜ ਨੇ ਦਿੱਤਾ ਹੈ, ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਇਸ ਤੋਂ ਇਲਾਵਾ ਜੋ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀ 550 ਸਾਲਾ ਪ੍ਰਕਾਸ਼ ਉਤਸਵ ਜੀ, ਉਹ ਵੀ ਮੇਰੇ ਵਰਗੇ ਨਿਮਾਣੇ ਸੇਵਕ ਨੂੰ ਮਾਣ ਮਿਲਿਆ ਕਿ ਉਹ ਸ਼ਤਾਬਦੀ ਮਨਾਉਣ ਦਾ, ਉਹ ਸਾਰੇ ਪ੍ਰੋਗਰਾਮ ਦੇ ਪ੍ਰਬੰਧਾਂ ਦਾ ਕਰਨ ਦਾ। ਸੋ ਮੈਂ ਆਪਣੇ ਆਪ ਨੂੰ ਬਹੁਤ ਹੀ ਖੁਸ਼ੀ ਮਹਿਸੂਸ ਕਰਦਾ, ਸੁਭਾਗਾ ਸਮਝਦਾ। ਸੋ ਇਸ ਕਰਕੇ ਅੱਜ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ, ਗੁਰੂ ਸਾਹਿਬਾਨਾਂ ਦਾ ਮੈਂ ਬਹੁਤ ਬਹੁਤ ਰਿਣੀ ਹਾਂ, ਮੇਰਾ ਰੋਮ ਰੋਮ ਰਿਣੀ ਹੈ ਕਿ ਫਿਰ ਮੈਨੂੰ ਤੀਜੀ ਵਾਰ ਅੱਜ ਇਹ ਮਹਾਨ ਸੰਸਥਾ ਦੇ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਜਿੱਥੇ ਗੁਰੂ ਸਾਹਿਬਾਨ ਦਾ ਕੋਟਨ ਕੋਟ ਧੰਨਵਾਦ ਕਰਦਾ, ਉੱਥੇ ਸਮੁੱਚੇ ਸਾਰੇ ਮੈਂਬਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਮੈਨੂੰ ਪ੍ਰਧਾਨ ਚੁਣਿਆ, ਔਰ ਸਿੱਖਾਂ ਦੀ ਮਹਾਨ ਸੰਸਥਾ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਦਾ, ਜਿਨ੍ਹਾਂ ਨੇ ਇਕੱਲੇ ਇਕੱਲੇ ਮੈਂਬਰ ਦੇ ਨਾਲ 1-on-1 ਹੋ ਕੇ ਸਾਰੀ ਗੱਲ ਕਰਕੇ, ਔਰ ਮੈਨੂੰ ਇਹ ਪ੍ਰਧਾਨ ਕਰਨ ਦਾ ਮੌਕਾ, ਜਿਹੜਾ ਸੇਵਾ ਕਰਨ ਦਾ ਮੌਕਾ ਉਹਨਾਂ ਨੇ ਬਖਸ਼ਿਆ, ਮੈਂ ਉਹਨਾਂ ਦਾ ਵੀ ਧੰਨਵਾਦ ਦੀ ਹਾਂ, ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਦੀ ਹਾਂ। ਪਿਛਲੇ ਕਾਰਜਕਾਲ ਦੀ ਗੱਲ ਕਰੀਏ ਤਾਂ ਤੁਸੀਂ ਤੁਹਾਡੇ ਕਾਰਜਕਾਲ ਦੌਰਾਨ ਸ਼ਤਾਬਦੀ ਸਮਾਗਮ ਆਏ, ਪਾਕਿਸਤਾਨ ਤੋਂ ਤੁਸੀਂ ਨਗਰ ਕੀਰਤਨ ਲੈ ਕੇ ਆਏ, ਹੋਰ ਵੱਡੇ ਕਾਰਜ ਜਿਹੜੇ ਤੁਸੀਂ ਜਿਹੜੇ ਉਹ ਲੀਕੇ ਸਿੰਘ ਅਤੇ ਉਹ ਸੰਪੰਨ ਵੀ ਸੁਲਤਾਨਪੁਰ ਲੋਧੀ ਦੀ ਧਰਤੀ 'ਤੇ ਹੋਏ, ਮੰਨਦੇ ਹੋ ਕਿ ਉਹਨਾਂ ਕਾਰਜਾਂ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਜਿਹੜੀ ਤੁਸੀਂ ਨਿਭਾਈ, ਉਹਨਾਂ ਦਾ ਹੀ ਸਿਹਰਾ ਜਿਹੜਾ ਅੱਜ ਉਹ ਪ੍ਰਧਾਨਗੀ ਰੂਪ ਦੇ ਵਿੱਚ ਦੁਬਾਰਾ ਮਿਲਿਆ? ਮੈਂ ਇਹ ਸਮਝਦਾ, ਦੇਖੋ ਜੋ ਪਿਛਲੇ ਵੱਡੇ ਕਾਰਜ ਹੋਏ ਨੇ, ਜਿਵੇਂ ਅੰਤਰਰਾਸ਼ਟਰੀ ਪੱਧਰ ਦਾ ਨਗਰ ਕੀਰਤਨ ਹੋਇਆ, ਵੱਖ ਵੱਖ ਸੂਬਿਆਂ ਦੇ ਵਿੱਚ, ਦੇਸ਼ ਵਿਦੇਸ਼ਾਂ ਦੇ ਵਿੱਚ ਅਸੀਂ ਗੁਰਮਤਿ ਸਮਾਗਮ ਕੀਤੇ ਜਾ ਕੇ, ਫਿਰ ਬਹੁਤ ਵੱਡੀ ਸ਼ਤਾਬਦੀ ਜਿਹੜੀ ਹੈ ਸੁਲਤਾਨਪੁਰ ਲੋਧੀ ਵਿਖੇ ਮਨਾਈ ਗਈ ਹੈ। ਮੈਂ ਸਮਝਦਾ ਗੁਰੂ ਨਾਨਕ ਦੇਵ ਸਾਹਿਬ ਦੀ ਕਿਰਪਾ ਹੋਈ ਹੈ, ਉਹ ਸਾਨੂੰ ਜੋ ਅਸੀਂ ਸੇਵਾ ਕੀਤੀ ਹੈ ਪਿਛਲੇ ਸਾਲ ਤੋਂ ਲੈ ਕੇ, ਅੱਜ ਉਹ ਸੇਵਾ ਦਾ ਫਲ ਜਿਹੜਾ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਆ, ਉਹਨਾਂ ਨੇ ਬਖਸ਼ਿਆ ਨੇ। ਸੋ ਮੈਂ ਤਾਂ ਕੋਟ ਧੰਨਵਾਦ ਕਰਦਾ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ। ਆਉਣ ਵਾਲੇ ਸਮੇਂ ਦੀ ਗੱਲ ਕਰੀਏ, ਕੀ ਚੁਣੌਤੀਆਂ ਨੇ ਤੁਹਾਡੇ ਸਾਹਮਣੇ? ਦੇਖੋ, ਚੁਣੌਤੀਆਂ ਹਮੇਸ਼ਾ ਚੱਲਦੀਆਂ ਰਹਿੰਦੀਆਂ ਨੇ, ਕੋਈ ਵੀ ਕੰਮ ਕਰੇ ਹਰ ਕੰਮ ਚੁਣੌਤੀ ਹੁੰਦੀ ਹੈ, ਲੇਕਿਨ ਅਸੀਂ ਕਦੇ ਵੀ ਕੋਈ ਚੁਣੌਤੀ ਨਹੀਂ ਸਮਝੀ, ਉਹਨੂੰ ਆਪਣਾ ਇੱਕ ਕੰਮ ਕਰਕੇ, ਇੱਕ ਟਾਰਗੇਟ ਨਿਸ਼ਾਨਾ ਬਣਾ ਕੇ ਚੱਲਦੇ ਹਾਂ ਕਿ ਸਾਡਾ ਆਹ ਨਿਸ਼ਾਨਾ ਹੈ। ਸੋ ਮੈਂ ਸਮਝਦਾ ਕਿ ਸਾਡੇ ਆਉਣ ਵਾਲੇ ਸਮੇਂ 'ਚ ਗੁਰਮਤਿ ਜਿਹੜਾ ਪ੍ਰਚਾਰ ਹੈ ਉਹ ਪ੍ਰਸਾਰ ਕਰਨਾ, ਘਰ ਘਰ ਤੱਕ ਪਹੁੰਚਾਉਣਾ, ਇਸ ਤਰ੍ਹਾਂ ਸ਼ਤਾਬਦੀਆਂ ਆ ਰਹੀਆਂ ਨੇ, ਅਗਲੇ ਸਾਲ 100 ਸਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਤਾਬਦੀ ਆ ਰਹੀ ਹੈ, ਉਹ ਮਨਾਉਣੀ ਹੈ। ਇਹ ਸਾਰੀਆਂ ਸ਼ਤਾਬਦੀਆਂ ਦੇ ਹੁਣ ਤੋਂ ਹੀ ਅਸੀਂ ਤਿਆਰੀਆਂ ਕਰਨ ਲਗਾਂਗੇ, ਤਾਂ ਕਿ ਬੜੇ ਉੱਚੇ ਪੱਧਰ ਦੇ ਉੱਤੇ, ਬੜੇ ਸ਼ਾਨੋ ਸ਼ੌਕ ਦੇ ਨਾਲ, ਸ਼ਰਧਾ ਸਤਿਕਾਰ ਦੇ ਨਾਲ ਇਹ ਸ਼ਤਾਬਦੀਆਂ ਵੀ ਮਨਾਈਆਂ ਜਾਣ। ਆਉਣ ਵਾਲੇ ਸਮੇਂ 'ਚ ਸ਼ਤਾਬਦੀਆਂ ਦਾ ਤੁਸੀਂ ਜ਼ਿਕਰ ਕੀਤਾ, ਜਿਹੜੀਆਂ ਸ਼ਤਾਬਦੀਆਂ ਕੌਮ ਮਨਾ ਕੇ ਹਟੀ ਹੈ, ਕਿਤੇ ਨਾ ਕਿਤੇ ਵਿਰੋਧੀ ਧਿਰ ਵੱਲੋਂ ਹੁਣ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਵੱਡੇ ਪੱਧਰ 'ਤੇ ਕਪਲੇ ਉਹਨਾਂ ਦੇ ਵਿੱਚ ਹੋਏ ਨੇ, ਸਟੇਜ ਦਾ ਮੁੱਦਾ ਕਹਿ ਲਈਏ, ਹੋਰ ਕਈ ਮੁੱਦੇ ਜਿਹੜਾ ਉਹ ਵਿਰੋਧੀ ਧਿਰ ਵੱਲੋਂ ਹਾਲੇ ਤੱਕ ਵੀ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ। ਬਿਲਕੁਲ, ਦੇਖੋ ਇਹ ਜਿਹੜੇ ਇਲਜ਼ਾਮ ਨੇ ਉਹ ਬੇਬੁਨਿਆਦ ਨੇ, ਉਹ ਲੋਕ ਉਹੇ ਜਿਹੇ ਨੇ, ਤੁਸੀਂ ਰੋਜ਼ ਦੇਖੋ ਉਹਨਾਂ ਨੂੰ, ਉਹਨਾਂ ਨੇ ਇਹ ਜਿਹੀਆਂ ਗੱਲਾਂ ਹੀ ਕਰਨੀਆਂ ਨੇ, ਸਿਰਫ ਸ਼੍ਰੋਮਣੀ ਕਮੇਟੀ ਦੇ ਉੱਤੇ ਨਿਸ਼ਾਨਾ ਬਣਾਇਆ ਹੁੰਦਾ, ਟਾਰਗੇਟ ਕਰਨਾ ਹੁੰਦਾ, ਆਹ ਖਰਾਬ ਹੋ ਗਿਆ ਸਾਡਾ, ਜਿਹੜੇ ਵੀ ਕੋਈ ਸਾਡੇ ਪੰਡਾਲ ਨੇ ਬੜੀ ਪਾਰਦਰਸ਼ੀ ਢੰਗ ਦੇ ਨਾਲ ਜਿਹੜੇ ਕੀਤੇ ਨੇ, ਉਹਦੀ ਕਮੇਟੀ ਬਣਾਈ ਗਈ ਹੈ, ਪੂਰੇ ਟੈਂਡਰ ਲਏ ਗਏ ਨੇ ਤਾਂ ਕਿ ਉਹ ਸਾਰੇ ਪੰਡਾਲ ਬਣਾਏ ਗਏ ਨੇ, 3.5 ਕਰੋੜ ਦੇ ਲਗਭਗ ਉਹ ਪੰਡਾਲ ਬਣਾਇਆ, ਅਤੇ ਤੁਸੀਂ ਉਹਨਾਂ ਨੇ ਕੰਪੇਅਰ ਕਰਕੇ ਦੇਖੋ ਸਰਕਾਰ ਦੇ ਨਾਲ, ਉਹ ਕਰੋੜਾਂ ਰੁਪਏ, 100-100, 200-200 ਕਰੋੜ ਰੁਪਏ ਦੇ ਉਹਨਾਂ ਨੇ ਖਰਚ ਕੀਤੇ ਨੇ, ਅਸੀਂ ਤਾਂ ਪੂਰੇ ਜਿਹੜੇ ਤਰੀਕੇ ਦੇ ਨਾਲ ਪਾਰਦਰਸ਼ੀ ਢੰਗ ਨਾਲ ਸਾਰਾ ਕੰਮ ਕੀਤਾ, ਉਹ ਲੋਕਾਂ ਦੇ ਸਾਹਮਣੇ ਵੀ ਲਿਆਂਦਾ ਸੀ, ਤੁਸੀਂ ਦੇਖਣ ਮੀਡੀਆ ਦੇ ਵਿੱਚ ਵੀ ਦੱਸਿਆ, ਇਕੱਲੀ ਇਕੱਲੀ ਫਿਗਰ ਦੱਸੀ ਆ ਵੀ ਕਿੰਨੇ ਕਿੰਨੇ ਪੈਸੇ ਕਿੱਥੇ ਖਰਚ ਹੋਏ ਨੇ, ਸਾਡਾ ਪੂਰਾ ਸਿਸਟਮ ਜਿਹੜਾ ਹੈ ਪਾਰਦਰਸ਼ੀ ਹੈ, ਕੋਈ ਵੀ ਇੱਕ ਪੈਸਾ ਵੀ ਇੱਧਰ ਉੱਧਰ ਨਹੀਂ ਹੋ ਸਕਦਾ, ਇੱਥੇ ਇਸ ਤਰੀਕੇ ਦੇ ਨਾਲ ਸਾਡੀ ਗਜ਼ਟ ਵੀ ਛਪਦਾ, ਉਹਦੇ 'ਚ ਆਮਦਨ ਅਤੇ ਖਰਚੇ ਦੇ ਪੂਰੇ ਵੇਰਵੇ ਦਿੱਤੇ ਜਾਂਦੇ ਨੇ, ਇਹ ਸਾਰੇ ਸਾਡੇ ਵਿਰੋਧੀ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ, ਉਹ ਜਿਹੀਆਂ ਗੱਲਾਂ ਉਠਾਉਂਦੇ ਨੇ। ਪ੍ਰਧਾਨ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੇਵਲ ਗੁਰਦੁਆਰਾ ਸਾਹਿਬਾਨ ਤੱਕ ਸੀਮਤ ਨਹੀਂ, ਬੜੇ ਅਦਾਰੇ ਨੇ, ਡੈਂਟਲ ਕਾਲਜ ਨੇ, ਕਾਲਜਸ ਨੇ, ਉਹਨਾਂ ਦੇ ਸੁਧਾਰ ਦੇ ਲਈ ਆਉਂਦੇ ਸਮੇਂ ਵਿੱਚ ਤੁਸੀਂ ਕਿਹੜਾ ਕੀ ਨਵਾਂ ਜਿਹੜਾ ਤੁਸੀਂ ਕਰੋਗੇ? ਜੋ ਖਾਸ ਤੌਰ 'ਤੇ ਅਸੀਂ ਵਿੱਦਿਆ ਵੱਲ ਵੀ ਧਿਆਨ ਦੇਵਾਂਗੇ, ਸਾਡੇ ਕਾਲਜ ਸਕੂਲ ਨੇ ਉਹਨਾਂ ਦਾ ਮਿਆਰ ਉੱਚਾ ਚੁੱਕਣ ਲਈ ਅਸੀਂ ਖਾਸ ਤੌਰ 'ਤੇ ਜਿਹੜੇ ਸਾਰੇ ਪ੍ਰਬੰਧ ਕਰਾਂਗੇ, ਚੰਗੇ ਚੰਗੇ ਵਿਦਵਾਨਾਂ ਦੀਆਂ ਕਮੇਟੀਆਂ ਬਣਾਵਾਂਗੇ, ਕਿਵੇਂ ਹੋਰ ਇਹਨੂੰ ਅਦਾਰੇ ਨੂੰ ਉੱਚਾ ਲੈ ਜਾਵੇ, ਮੈਡੀਕਲ ਦਾ ਅਸੀਂ ਚੱਲ ਰਹੇ, ਅਸੀਂ ਸਾਨੂੰ ਪੂਰਨ ਆਸ ਵੀ ਹੈ, ਸਾਡੇ ਕਾਲਜ ਜਿਹੜੇ ਬਹੁਤ ਵਧੀਆ ਚੱਲ ਰਹੇ ਨੇ, ਜਿੱਥੇ ਕੋਈ ਕਮੀ ਪੇਸ਼ੀ ਹੈ ਅਸੀਂ ਉਹ ਵੀ ਦੂਰ ਕਰਨ ਜਾ ਰਹੇ ਹਾਂ। ਇੱਕ ਲਾਸਟ ਸਵਾਲ, ਜਦੋਂ ਬੀਬੀ ਜਗੀਰ ਕੌਰ ਉਹਨਾਂ ਦਾ ਨਾਮ ਆਇਆ ਸੀ ਜਾਂ ਹੋਰ ਵੀ ਕਈ ਨਾਮ ਅੱਗੇ ਆਏ ਸੀ, ਉਦੋਂ ਇੱਕ ਜਿਹੜਾ ਆਮ ਸੋਸ਼ਲ ਸਾਈਟਾਂ 'ਤੇ ਜਿਹੜਾ ਚੱਲ ਰਿਹਾ ਸੀਗਾ ਬੀਬੀਆਂ ਨੂੰ ਦਰਬਾਰ ਸਾਹਿਬ ਕੀਰਤਨ ਕਰਨ ਦਾ ਮੁੱਦਾ, ਹੋਰ ਕਈ ਮੁੱਦੇ ਜਿਨ੍ਹਾਂ ਦੇ ਨਾਲ ਸਿੱਖ ਕੌਮ ਜਿਹੜਾ ਉਹ ਭੰਬਲ ਭੂਸੇ ਵਾਲੀ ਜਿਹੜੀ ਸਥਿਤੀ ਦੇ ਵਿੱਚ ਪਈ ਹੋਈ ਹੈ, ਅਤੇ ਤੁਹਾਡਾ ਜਿਹੜਾ ਹੁਣ ਅਗਲਾ ਆਉਣ ਵਾਲਾ ਕਾਰਜਕਾਲ ਹੈ, ਮੰਨਦੇ ਹੋ ਉਹਦੇ ਵਿੱਚ ਜੋ ਉਸਨੂੰ ਦੂਰ ਕਰਨ ਦੀ ਤੁਸੀਂ ਕੋਸ਼ਿਸ਼ ਕਰੋਗੇ? ਗੱਲ ਇਹ ਕਿ ਸਾਡੀਆਂ ਜਿਹੜੀਆਂ ਮਰਿਆਦਾ ਨੇ ਬੜੇ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ, ਸਦੀਆਂ ਤੋਂ ਉਹ ਮਰਿਆਦਾ
ਜੋ ਜੋ ਮਰਿਆਦਾ ਨੇ ਉਹਦੇ ਵਿੱਚ ਕੋਈ ਤਬਦੀਲੀ ਕਰਨੀ ਹੈ ਜੋ ਵੀ ਕਰਨਾ ਇਹ ਸਾਰਾ ਅਧਿਕਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੈ ਉੱਥੇ ਬੈਠ ਕੇ ਸਾਰੇ ਰਾਏ ਦੀ ਕਰਕੇ ਕੋਈ ਇਸ ਤਰ੍ਹਾਂ ਦਾ ਉਹ ਕਰ ਸਕਦੇ ਨੇ ਜੀ। ਇੱਕ ਵਾਰ ਫਿਰ ਤੋਂ ਬਹੁਤ ਬਹੁਤ ਜੀ ਵਧਾਈ। ਸੋ ਇਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ, ਜਿਨ੍ਹਾਂ ਨੇ ਤੀਸਰੀ ਵਾਰ ਹੈਟ੍ਰਿਕ ਕਰਕੇ ਪ੍ਰਧਾਨਗੀ ਦੀ ਜਿਹੜੀ ਚੋਣ ਦੇ ਵਿੱਚ ਉਹਨਾਂ ਨੂੰ ਚੁਣਿਆ ਗਿਆ ਹੈ ਅਤੇ ਉਹਨਾਂ ਨੇ ਆਪਣੇ ਵਿਚਾਰ ਜਿਹੜਾ ABP ਸਾਂਝਾ 'ਤੇ ਪ੍ਰਗਟ ਕੀਤੇ ਆ। ਕਈ ਉਹਨਾਂ ਨੇ ਨਵੇਂ ਜਿਹੜਾ ਉਹ ਵਿਚਾਰ ਪ੍ਰਗਟ ਕਰਦਿਆਂ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਈ ਬਿਹਤਰੀ ਲਈ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਕਾਰਜਸ਼ੀਲ ਲੈਣਗੇ, ਨਵੇਂ ਕਦਮ ਜਿਹੜਾ ਉਹ ਚੁੱਕੇ ਜਾਣਗੇ। ਕੈਮਰਾ ਪਰਸਨ ਸਿਕੰਦਰ ਦੇ ਨਾਲ ਪਰਮਜੀਤ ਸਿੰਘ, ABP ਸਾਂਝਾ, ਸ਼੍ਰੀ ਅੰਮ੍ਰਿਤਸਰ ਸਾਹਿਬ।